जेडे तुहाडी वीडियो शेयर करनगे हां जी लाइक करनगे हां जी उहनां नूं इक वखरा ही मतलब असीं करांगे डिस्काउंट दे दोंगे देवांगे हां जी पुर भी लंगू अड्डा जी ट्राली वास्ते अड्डा जी ठीक है डिस्ट्रीब्यूटर लगागी हां लगगा जी फिर इहदा ठीक है फिर भावें तुसीं किसे बच्चे नूं फड़ा दिओ चाहे इहनूं ऐ कर दे इहनें अपने आप ठीक चली जाणे कोई चक्कर नहीं कोई दिक्कत नहीं बच्चा भी चला सकदा ठीक है जेसीबी टाइप इंजन है जी आ देख लो ऐ अपने उहदे फोर व्हील दे आ ठीक है इसे तां नहीं दे चाहिए ठीक है भी ऐ प्लेन ही बना बनत रही प्लेन ही हां जी हां जी गल देखो जेड़ा दा प्लेटफार्म आ बहुत खुला है ऐ नहीं हैगा ना भी आपां दो तीन इत्थे बंदे बैठ भी गए इधरले जेड़े इधर जगह दित्ती हुई है ये भी वधिया खुली दित्ती हुई है नूरे ते उधर जिवें सारे है ना दर्शक खड़खड़े ट्रैक्टरां नूं देख देख के जाई जांदे ने ऐ इहदे ना आपां नूं जिवें तूड़ी वाली मशीन ते आपां वखरी जाली लाउंदे आ ना हां जी इहदे शो लाउण दी मतलब जाली लाउण दी दिक्कत बहुत घट आउंदी आ क्योंकि इहदे जाली बहुत ज्यादा कंपनी ने पहलां ही देती ठीक है इहदे नहीं क्योंकि अपना ट्रैक्टर है जिहड़ा ਇਹ ਮਾਈਲੇਜ ਦਾ ਮਾਸਟਰ ਹੈ ਜੀ ਇਹਨੂੰ ਜ਼ਿਆਦਾ ਤੇਲ ਦੀ ਲੋੜ ਨਹੀਂ ਇੰਨੇ ਤੇਲ ਨਾਲ ਹੀ ਸਾਰਾ ਕੁਝ ਕਰ ਦਿੰਦਾ ਠੀਕ ਹੈ ਜੀ ਕੀ ਹਾਲ ਹੈ ਬਈ ਚੋਬਰੋ ਠੀਕ ਠਾਕ ਹੋ ਤੇ ਅੱਜ ਬਾਈ ਆਪਣੇ ਨਾਲ ਹਰਮੇਲ ਖੜੇ ਨੇ ਬਾਈ ਨਾਲ ਆਪਣੀਆਂ ਪਹਿਲਾਂ ਦੋ ਵੀਡੀਓ ਆ ਚੁੱਕੀਆਂ ਨੇ ਬਾਈ ਨੇ ਬਹੁਤ ਵਧੀਆ ਆਪਾਂ ਨੂੰ ਐਗਰੀ ਕਿੰਗ ਟਰੈਕਟਰ ਤੇ ਪੀਡੀਸੀ ਕੰਪਨੀ ਹੈਗੀ ਜਿਹੜੀ ਰਾਜਪੁਰੇ ਦੀ ਕੰਪਨੀ ਹੈ ਜਿਹੜੀ ਰੋਟਾਵੇਟਰ ਸਾਰੇ ਖੇਤੀਬਾੜੀ ਦੇ ਇੰਪਲੀਮੈਂਟ ਬਣਾਉਂਦੀ ਹੈ ਇਹਦੇ ਬਾਰੇ ਬਾਈ ਨੇ ਨਾ ਆਪਾਂ ਨੂੰ ਨੌਲੇਜ ਦਿੱਤੀ ਸੀਗੀ ਤੇ ਉਹ ਨੌਲੇਜ ਵਾਲੀ ਵੀਡੀਓ ਜਿਹੜੀ ਤੁਸੀਂ ਬਹੁਤ ਦੇਖਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਅੱਜ ਬਾਈ ਨੇ ਇੱਕ ਮੇਲੇ 'ਚ ਆਏ ਹੋਏ ਨੇ ਬਾਈ ਨੇ ਮੇਲੇ 'ਤੇ ਆਪਣੇ ਟਰੈਕਟਰ ਲਾਏ ਹੋਏ ਨੇ ਟਰੈਕਟਰ ਦਾ ਕਾਊਂਟਰ ਲਾਇਆ ਹੋਇਆ ਹਨਾ ਬਾਈ ਕਹਿੰਦੇ ਮੇਲੇ ਦੇ ਵਿੱਚੋਂ ਹੀ ਟਰੈਕਟਰ ਬੁੱਕ ਹੋਣ ਲੱਗ ਗਏ ਮੇਲੇ ਦੇ ਵਿੱਚੋਂ ਹੀ ਰੋਟਾਵੇਟਰ ਬੁੱਕ ਹੋਣ ਲੱਗ ਗਏ ਵੀ ਇੰਨਾ ਲੋਕਾਂ ਦਾ ਐਗਰੀ ਕਿੰਗ ਮੰਨ ਨੂੰ ਉਤਸ਼ਾਹ ਵੱਧ ਗਿਆ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਰ ਬਾਈ ਠੀਕ ਠਾਕ ਹੋ ਪੂਰੇ ਵਧੀਆ ਜੀ ਕਿਰਪਾ ਜੀ ਤੇ ਬਾਈ ਤੁਸੀਂ ਕਹਿੰਦੇ ਜਿਵੇਂ ਮੇਲੇ ਦੇ ਵਿੱਚੋਂ ਹੀ ਬਈ ਤੜਾ ਤੜ ਟਰੈਕਟਰ ਬੁੱਕ ਹੋਣ ਲੱਗ ਗਏ ਹਾਂਜੀ ਵੀਰੇ ਅੱਜ ਆਪਣੇ ਦੋ ਟਰੈਕਟਰ ਬੁੱਕ ਹੋ ਗਏ ਜੀ ਅੱਛਾ ਦੋ ਰੋਟਾਵੇਟਰ 10 ਫੁੱਟਾ ਤੇ 9 ਫੁੱਟਾ ਸੇਲ ਹੋ ਗਈ ਠੀਕ ਹੈ ਦੋ ਟਰੈਕਟਰ ਬੁੱਕ ਹੋ ਗਏ ਜੀ ਉਹ 5 ਦਿਨਾਂ ਦੀ ਬੁਕਿੰਗ ਤੇ ਹੈ ਜੀ ਠੀਕ ਹੈ ਮੰਨ ਲਓ ਅੱਜ ਟਰੈਕਟਰ ਕਿਸੇ ਨੇ ਬੁੱਕ ਕਰਤਾ 4-5 ਦਿਨਾਂ 'ਚ ਮੰਗਾ ਦੋਗੇ ਹਾਂਜੀ 5-10 ਦਿਨ ਲੱਗ ਜਾਂਦੇ ਆ ਪਤਾ ਕੀ ਗੱਲ ਹੈ ਜੀ ਟਰੈਕਟਰ ਦੀ ਸੇਲ ਬਹੁਤ ਵਧੀਆ ਤਰੀਕੇ ਵੱਧ ਗਈ ਜੀ ਠੀਕ ਹੈ ਹਾਂ ਹੁਣ ਲੋਕ ਧਿਆਨ ਦੇਣ ਲੱਗੇ ਸਾਡੇ ਟਰੈਕਟਰ ਵੱਲ ਠੀਕ ਹੈ ਸਾਡੇ ਟਰੈਕਟਰ ਦੇ ਵਿੱਚ ਤੁਹਾਨੂੰ ਅੱਗੇ ਵੀ ਦੱਸਿਆ ਵੀ ਹੋਰਾਂ ਕੰਪਨੀਆਂ ਦੇ ਵਿੱਚ ਉਹਨੇ ਫੀਚਰ ਨਹੀਂ ਹੈਗੇ ਜਿਹੜੇ ਸਾਡੇ ਟਰੈਕਟਰ ਦੇ ਵਿੱਚ ਹੈਗੇ ਅੱਜ ਠੀਕ ਹੈ ਹਾਂਜੀ ਚਲੋ ਫਿਰ ਆਪਾਂ ਹੁਣ ਟਰੈਕਟਰਾਂ ਬਾਰੇ ਵੀ ਨੌਲੇਜ ਲਵਾਂਗੇ ਹਨਾ ਕੀ ਗੱਲਬਾਤ ਹੈ ਇਹੋ ਜਿਹੇ ਕਹੇ ਜਿਹੇ ਫੀਚਰ ਨੇ ਜਿਹੜੇ ਐਗਰੀਕੰਗ ਟਰੈਕਟਰ ਜੀ ਹੋਰ ਗੇ ਚ ਹੈ ਨਹੀਂਗੇ ਇਹ ਨੌਲੇਜ ਵੀ ਆਪਾਂ ਲੈਣੀ ਹੈਗੀ ਤੇ ਆਪਣੇ ਨਾਲੇ ਬਾਈ ਖੜੇ ਨੇ ਬਾਈ ਇੱਥੇ ਮੇਲੇ 'ਚ ਆਏ ਸੀਗੇ ਤੇ ਬਾਈਆਂ ਨੇ ਟਰੈਕਟਰ ਦੇਖਿਆ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਬਾਈ ਠੀਕ ਹੋ ਠੀਕ ਹੈ ਠੀਕ ਹੈ ਕਿਵੇਂ ਲੱਗਿਆ ਬਾਈ ਟਰੈਕਟਰ ਟਰੈਕਟਰ ਬਹੁਤ ਵਧੀਆ ਬਾਈ ਤੇ ਇੱਧਰ ਰੋਟਾਵੇਟਰ ਫਿਰ ਕਿਵੇਂ ਲੱਗੇ ਰੋਟਾਵੇਟਰ ਵੀ ਠੀਕ ਹੈ ਵਧੀਆ ਠੀਕ ਲਾਉਂਗੇ ਫਿਰ ਆਉਣ ਵਾਲੇ ਟਾਈਮ 'ਚ ਲੈ ਲਾਂਗੇ ਠੀਕ ਹੈ ਬਾਈ ਸਤਿ ਸ਼੍ਰੀ ਅਕਾਲ ਅੱਛਾ ਹੋਰ ਬਾਈ ਠੀਕ ਠਾਕ ਠੀਕ ਹੈ ਜੀ ਠੀਕ ਕਿਵੇਂ ਲੱਗੇ ਟਰੈਕਟਰ ਵਧੀਆ ਜੀ ਵਧੀਆ ਵਧੀਆ ਇੱਕ ਗੱਲ ਪਤਾ ਕੀ ਆ ਬਾਈ ਆਪਣੇ ਏਰੀਏ 'ਚ ਪਹਿਲਾਂ ਟਰੈਕਟਰ ਘੱਟ ਸੀਗੇ ਹੁਣ ਟਰੈਕਟਰ ਬੜੇ ਆਉਣ ਲੱਗੇ ਬੜੇ ਆਉਣ ਲੱਗੇ ਹਾਂ ਜੀ ਹਾਂ ਤੇ ਕੋਈ ਗੱਲ ਨਹੀਂ ਟਰੈਕਟਰ ਨੇ ਤੁਹਾਨੂੰ ਡੈਮੋ ਵੀ ਦਿਖਾਇਆ ਕਰਨਗੇ ਬਾਈ ਹਰਮੇਲ ਸਾਰਾ ਕੁਝ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਿਆ ਕਰਾਂਗੇ ਠੀਕ ਠੀਕ ਤੇ ਲੋ ਜੀ ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਨਾਲ ਹਰਮੇਲ ਨਾਲ ਕਰਾਂਗੇ ਤੇ ਜਿਹੜੇ ਬਾਈ ਨੇ ਸ਼ੋਰੂਮ ਦੇ ਵਿੱਚ ਹੀ ਹੁੰਦੇ ਨੇ ਇਹ ਜਦੋਂ ਵੀ ਤੁਸੀਂ ਰਾਮਪੁਰਾ ਫੂਲ ਸ਼ੋਰੂਮ 'ਚ ਆਮੋ ਹਨਾ ਤੁਹਾਨੂੰ ਇਹ ਦੋਨੇ ਬਾਈ ਨਾਲ ਹੀ ਮਿਲਣਗੇ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕੀ ਹਾਲ ਹੈ ਬਾਈ ਠੀਕ ਠਾਕ ਜੀ ਪੂਰਾ ਚੜ੍ਹ ਗਿਆ ਨਾਮ ਕੀ ਆ ਗੁਰਪਿਆਰ ਸਿੰਘ ਜੀ ਗੁਰਪਿਆਰ ਸਿੰਘ ਇਹ ਬਾਈ ਨਾਲ ਹੀ ਬਾਈ ਜਿਹਦੀ ਹਰਮੇਲ ਦੀ ਹੈਲਪ ਕਰਾਉਂਦੇ ਰਹਿੰਦੇ ਨੇ ਤੇ ਬਾਈ ਦੇ ਬੇਟੇ ਨੇ ਠੀਕ ਹੈ ਤੇ ਇਹ ਬਾਈ ਦੇ ਬੇਟੇ ਨੇ ਇਹ ਵੀ ਬਾਈ ਹਰਮੇਲ ਦੀ ਹੈਲਪ ਕਰਾਉਂਦੇ ਰਹਿੰਦੇ ਨੇ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਕੀ ਹਾਲ ਆ ਵਧੀਆ ਜੀ ਨਾਮ ਕੀ ਆ ਤੁਹਾਡਾ ਦਲਵੀਰ ਸਿੰਘ ਦਲਵੀਰ ਸਿੰਘ ਠੀਕ ਹੈ ਤੇ ਇਹ ਮੁੰਡਾ ਵੀ ਬਾਈ ਦੇ ਨਾਲ ਹੈਲਪ ਕਰਾਉਂਦੇ ਰਹਿੰਦੇ ਨੇ ਤੇ ਚਲੋ ਵੀ ਲੈਣੇ ਆਪਾਂ ਨੌਲੇਜ ਇੱਧਰ ਆਪਣੇ ਕੋਲੇ ਜਿਹੜੇ ਐਗਰੀ ਕਿੰਗ 20-55-24 ਸਪੀਡਾਂ ਦੇ ਵਿੱਚ ਜਿਹੜਾ ਟਰੈਕਟਰ ਖੜਾ ਹੈ ਤੇ ਇੱਧਰ ਆਪਣੇ ਕੋਲੇ ਨੂਰ ਇੱਧਰ ਦਿਖਾ ਦੇ ਇੱਧਰ ਜਿਹੜੇ ਆਪਣੇ ਕੋਲੇ ਪੀਡੀਸੀ ਕੰਪਨੀ ਦੇ ਜਿਹੜੇ ਰੋਟਾਵੇਟਰ ਨੇ ਤੇ ਇਹਨਾਂ ਬਾਰੇ ਵੀ ਆਪਾਂ ਨੌਲੇਜ ਲਈ ਜਾਵਾਂਗੇ ਬਾਈ ਆਪਾਂ ਰੋਟਾਵੇਟਰ ਵੀ ਕਰ ਲਗੇ ਸਟਾਰਟ ਫਿਰ ਹਾਂਜੀ ਹਾਂ ਇਹ 10 ਫੁੱਟਾ ਜੀ ਇਹ ਸੇਲ ਹੋ ਗਿਆ ਜੀ ਅੱਜ ਹੋ ਗਿਆ ਹਾਂਜੀ ਆ 9 ਫੁੱਟਾ ਜੀ ਅੱਛਾ ਇਹ ਹੋਇਆ ਕਿ ਹੋਇਆ ਸੇਲ ਹੋ ਗਿਆ ਇਹ ਵੀ ਹੋ ਗਿਆ ਹਾਂ ਇਹ ਸੇਲ ਹੋ ਠੀਕ ਹੈ ਮੈਂ ਹੁਣ ਤੁਸੀਂ ਘਰੇ ਆਏ ਤੇ ਜਾਂਸੀ ਚ ਬਿਨਾ ਰੋਟਾਵੇਟਰਾਂ ਤੋਂ ਹੀ ਜਾਵਾਂਗੇ ਹਾਂਜੀ ਅੱਜ ਖਾਲੀ ਜਾਵਾਂਗੇ ਜੀ ਠੀਕ ਹੈ ਠੀਕ ਹੈ ਲਓ ਚੋਬਰੋ ਇਹ ਸੇਲ ਹੋ ਗਿਆ ਰੋਟਾਵੇਟਰ ਮੈਨੂੰ ਲੱਗਦਾ ਜੇ ਮੇਲੇ 'ਚ ਬਾਈ ਮੈਨੂੰ ਲੱਗਦਾ ਤੁਸੀਂ 5-7 ਰੋਟਾਵੇਟਰ ਹੋਰ ਲੈ ਆਉਂਦੇ ਰਹਿਣੇ ਉਹ ਵੀ ਨਹੀਂ ਸੀਗੇ ਹਾਂਜੀ ਹਾਂ ਹੈ ਤੇ ਇਹ ਗੱਲ ਬਾਤ ਹੈਗੀ ਗੱਲ ਪਤਾ ਕੀ ਹੈਗੀ ਐ ਨਹੀਂ ਹੁੰਦਾਗਾ ਹਨਾ ਵੀ ਆਪਾਂ ਵੀਡੀਓ ਦੇਖ ਲਈ ਹਨਾ ਵੀ ਐ ਛੇਤੀ ਛੇਤੀ ਕਾਲੀ ਕਰੋ ਇਹ ਗੱਲ ਵੀ ਨਹੀਂ ਹੈਗੀ ਪਹਿਲਾਂ ਬਾਈ ਕੋਲੇ ਜਿਹੜੇ ਤਾਂ ਪਹਿਲਾਂ ਬਾਈ ਕੋਲ ਆ ਸਕਦੇ ਆ ਉਹ ਆਓ ਨੌਲੇਜ ਲਓ ਵੀਡੀਓ ਕਾਲ ਕਰੋ ਚੰਗੀ ਤਰ੍ਹਾਂ ਪੁੱਛੋ ਸਾਰਾ ਕੁਝ ਠੀਕ ਹੈ ਨਾ ਕਈ ਵਾਰੀ ਇਹ ਗੱਲਾਂ ਹੋ ਜਾਂਦੀਆਂ ਨੇ ਵੀ ਵੀਡੀਓ ਦੇ ਵਿੱਚ ਵੀਡੀਓ ਲੰਮੀ ਹੋ ਜਾਂਦੀ ਹੈਗੀ ਕਈ ਵਾਰ ਕੁਝ ਵੀ ਦੱਸਣਾ ਰਹਿ ਵੀ ਜਾਂਦਾ ਹੁੰਦਾ ਵੈਸੇ ਕੁਝ ਛੱਡਦੇ ਤਾਂ ਨਹੀਂ ਹੈਗੇ ਫਿਰ ਵੀ ਬਾਈ ਤੋਂ ਨੌਲੇਜ ਜ਼ਰੂਰ ਲਓ ਹੁਣ ਜਿਵੇਂ ਆਪਣੇ ਕੋਲੇ ਇਹ 20-55 ਐਗਰੀ ਕਿੰਗ ਟਰੈਕਟਰ ਖੜਾ ਹੈਗਾ 24 ਸਪੀਡਾਂ ਦੇ ਵਿੱਚ ਇਹਦੀ ਆਪਾਂ ਜਿਵੇਂ ਤੁਹਾਨੂੰ ਉਦੋਂ ਤੁਸੀਂ ਡੈਮੋ ਵਾਲੀ ਵੀਡੀਓ ਇਹਦੀ ਦੇਖੀ ਸੀਗੀ ਹਨਾ ਵੀ ਜਿਹੜੀ ਡੈਮੋ ਵਾਲੀ ਵੀਡੀਓ ਜਿਹੜੀ ਤੁਸੀਂ ਸਾਰਿਆਂ ਨੇ ਵਧੀਆ ਦੇਖੀ ਟਰੈਕਟਰ ਬੁੱਕ ਵੀ ਬਾਈ ਜੀ ਬਹੁਤ ਹੋਏ ਨੇ ਤੇ ਕੀ ਗੱਲਬਾਤ ਆ ਜੀ ਹੁਣ ਆਪਣੇ ਜਿਵੇਂ ਇਹਦਾ ਮਾਲਵਾ ਏਰੀਆ ਮਾਝਾ ਏਰੀਆ ਆਪਣਾ ਬਠਿੰਡਾ ਜ਼ਿਲ੍ਹਾ ਛੱਡ ਕੇ ਹੋਰ ਜ਼ਿਲ੍ਹੇ ਨੇ ਆਪਣੇ ਕੋਲੇ ਜੀ ਅਦਰ ਸਟੇਟ ਕੱਲ ਨੂੰ ਆਪਣੇ ਕੋਲੇ ਰਾਜਸਥਾਨ ਤੋਂ ਪਾਰਟੀ ਆ ਰਹੀ ਸੀ ਜੀ
हाँ जी ते एक पार्टी हरियाणे तो आ रही है जी। ठीक है दोनों पार्टियां तकड़ियां ने तीन तीन ट्रैक्टर लेने उन्होंने। अच्छा एक घर ने कट्ठे तीन तीन लेने फार्म आई बंदे ने। ठीक है हाँ जी बड़े फार्म। ठीक है एक अपना दूजा मॉडल भी अज खड़ा जी इतने टी 54 सैंपल टू व्हील। ठीक है टी 54 सैंपल है। हाँ जी है 50 HP। अच्छा वैसे टू व्हील। ठीक है आ गया चोबरों 50 HP रहेगा ट्रैक्टर ते है टू व्हीलर जिवें भाई कहिंदे है ना जमा नवा गए जमा बर्फ वर्गा चमकदा है ते की सिस्टम है भाई जी इहदा की फर्क है इहदे नालों। एक तो देखो अपने कोल 4x4 ट्रैक्टर खड़ा एग्री किंग ते इधर अपने कोल खड़ा टू व्हील ट्रैक्टर इन्हां दोनों च फिर की फर्क है। फर्क यही है जी ये 4 व्हील है ये 2 व्हील है 50 HP ये है 50 HP ये है दोनों 50 HP हॉर्स पावर दोनों दी एक है। ठीक है हाँ जी इहदा ये हिस्सा जिहड़ा है ये वाटरप्रूफ है डुबोई रखी है पानी च मैं कह गारे पानी दी कोई दिक्कत नहीं। ठीक है जिम्मे अपने ना भाई जिम्मे वाटर प्रूफ की गल की अपने किसान भरा यह कह देंगे भी यार कद्दू जाना बाड़ो ट्रैक्टर खराब हो जाऊ हिस्सा खराब हो जाए टुट जाएंगे जो कोई दिक्कत नहीं है बस बाड़ लैन गारे च बेफिक्र हो गए बस। ठीक है ये आप एयर क्लीनर आपकी मर्जी ने ड्राई ले सकते हैं हाँ ऑयल वाला भी ले सकते हैं अपनी मर्जी है ये अपनी मर्जी फ्लैट ले लो इन फ्लैट कहें जी। ठीक है फ्लैट च ले लो जो इस तरह 4 व्हीलिंग आ पेडल च ले लो। ठीक है हाँ जी इस तरह ही अपनी मर्जी है अपनी डिमांड से तैयार हो जाना जी डिमांड से। ठीक है हाँ जी ये भी 4 स्पीड आई एक हाई लो ये इधर है एक आग हाई लो एक आ हाई लो। ठीक है हाँ यदि 20 स्पीडा ने यदि 24 स्पीडा ने 4 स्पीडा का फर्क है सिर्फ। ठीक है ये 20 स्पीडा के आ गया हाँ जी। हाँ देखो भाई चोबरों इधर लिखा हुआ भी है देखो 20 स्पीड 20 स्पीड लिखा हुआ तो यदि जी इधर प्लेट लगी हुई है ना ये फ्यूल वाली टेंकी तो ये बारे सारी नॉलेज है जी अपन दिती हुई है इधर एग्री किंग समार्ट AK T54 जो आप मेन यदा नाम देता कंपनी ने तो जे हूँ आप भाई जी टायर की जी गल करिए जे पिछले टायर ने यह है जी 14/9/28 के टायर तो जेडे ये अगे वाले टायर ने जी 7/5/16 के ने तो इधर हूँ अपन जो पिछे वाला हिस्सा ये तो निगाह मारीे भाई जी तुम ये गल मैं कही हैगी भी जेडे इन्होंने ट्रैक्टर के जो फीचर ने होर ट्रैक्टर च है नहीं जो पिछले हिस्से की हूँ की गलबात है। हाँ देखो जी इंप्लीमेंट वास्ते ये भी 4 व्हीलिंग अड्ड है जी ट्राली वास्ते अड्ड है। ठीक है डिस्ट्रीब्यूटर अलग आ गई हाँ अलग है जी फिर यदा लिफ्ट आ जाओ जी इधर। ठीक है यदि जी लिफ्ट है जी इन जिथे मर्जी तुम इतने मन के चलो इतने सैट करता जी। ठीक है उस बाद लॉक लग जाना जी। ठीक है फिर भावें किसी बच्चे फड़ा दो चाहे ऐ कर दे ऐ कर दे इन्हें अपने आप ठीक चली जाने कोई चक्कर नहीं कोई दिक्कत नहीं बच्चा भी चला सकता। ठीक है हाँ जी ये भी 50 हॉर्सपावर का उही JCB टाइप इंजन है जी। ठीक है हूँ आप बोनट चक के दिखावे थोन। हाँ जी हाँ जी लो भी चुपरो बोनट ओपन किया गलबात भाई जी JCB टाइप इंजन है जी आ देख लो ऐ अपने 4 व्हील दे। ठीक है इसे तरह ये चाहिए। ठीक है भी ऐ प्लेन ही बना बन तरह प्लेन ही। हाँ जी हाँ जी ठीक है ये सिस्टम है बई चोबरों का। ठीक है तो आप इधरों हम दूजी साइड तो देखिए इधर जिमें बॉश का पंप आ जाता जी बॉश कंपनियां पंप बनाने पूरी क्लोस्कर दी मोहर है जी पक्की आ देख। ठीक क्लोस्कर इंजन आ गया। हाँ जी ठीक है क्लोस्कर फिर कितों की कंपनी आ गई जी ये पुणे की। ठीक है इधर जो पावर स्टेयरिंग वाला सिलेंडर आ गया हाँ जी पावर स्टेयरिंग इधरली साइड से तो ये गलबात है सामने ये बैटरी है जी ये सामने रखी हुई हैगी तो यदि फिर भाई जी फिल्टर की गलबात है जी ये जी डीजल फिल्टर 3 है जी। ठीक है जी एक आ हो गया जी। हाँ जी 2 आ हो गए। ठीक है आ मगलैल वाला हो गया जी मगलैल साफ कर दो। ठीक है ये चीज़ आ गई तो और आप गल बात करते हैं जो अपने मीटर वाला डैशबोर्ड है ना वो देखिए भाई आप दिखाई अपने सारे तो एक ना बई मेले के आए थे तो बई फिर किमें लगे ट्रैक्टर ठीक है ट्रैक्टर ओके लगे कि पिंड पिंड फूले वाला फूले वाला पिंड। ठीक है खेतीबाड़ी कर दे खेतीबाड़ी कर दे। ठीक है चलो जी बई ने जोड़े है ना भी लगातार जोड़े मेले के जोड़े देखने लिए आई जाते हैं तो आप हम जी मीटर की गलबात करिए मीटर बारे दसी आप सारी नॉलेज देिए पहले तो यह गल देखो जो प्लेटफॉर्म आ बहुत खुला है ऐ नहीं है ना भी आप दो तीन इतने बंदे बह भी गए इधरले जोड़े इधर जगह दिती हुई है भी वधिया खुली दिती हुई है नूर इधर जगह दिखा दे आ जगह दिती हुई है ना भी जी आप दो तीन बंदे बह गए जी अपने ऐ नहीं है भी अपने पैर जो फसी जाएंगे भी वधिया खुली जगह दिती हुई हैगी साइड गेयर दोनों जिवें तुम देख ही रहो आई गए हम उपर बह के भी देखिए ना वधिया कंफर्टेबल लगता आ देखो जिवें मेरे आ दोनों पैर टिके पए ने आ भी पूरा वधिया जिवें मर्जी आप वधिया आसानी नाल उतर सकते हैं वधिया खुले खुले बैठे हैं आ जाओ भाई जी उपर ही आ जाओ तुम भी दईए आप नॉलेज फिर
ਠੀਕ ਹੈ ਅਤੇ ਜਿਹੜਾ ਇਹਦਾ ਜਮਾਂ ਸਟੇਅਰਿੰਗ ਆ ਕਾਰਾਂ ਵਾਂਗੂ ਸਟੇਅਰਿੰਗ ਆ ਹੈ ਨਾ, ਨਿੱਕਾ ਜਿਹਾ ਸਟੇਅਰਿੰਗ ਆ ਗਿਆ ਬਾਈ ਜੀ ਇਹਦੇ ਜਮਾਂ ਜੀ, ਅਤੇ ਇਹਦੀ ਫਿਰ ਮੀਟਰਾਂ ਦੀ ਕੀ ਗੱਲਬਾਤ ਆ ਗਈ ਜਿਹੜਾ ਮੀਟਰਾਂ ਜੀ? ਮੀਟਰ ਸਿੰਪਲ ਦਿੱਤੇ ਆ, ਇਲੈਕਟ੍ਰੋਨਿਕ ਤਾਂ ਨਹੀਂ ਦਿੱਤੇ, ਜਿਹੜਾ ਇਲੈਕਟ੍ਰੋਨਿਕ ਮੀਟਰ ਆ ਜੇ ਖਰਾਬ ਹੋ ਜੇ ਹਾਂਜੀ ਉਹ ਸਾਰਾ ਬਦਲਣਾ ਪੈਂਦਾ ਜੀ। ਅੱਛਾ ਸਾਰਾ ਹੀ? ਹਾਂ, ਫਿਰ ਉਹਦੇ 'ਚ ਕਸਟਮਰ ਦੇ ਪੈਸੇ ਜ਼ਿਆਦਾ ਲੱਗ ਜਾਂਦੇ ਜ਼ਿਮੀਦਾਰ ਦੇ। ਠੀਕ ਹੈ, ਇਸ ਕਰਕੇ ਕੰਪਨੀ ਨੇ ਇਹ ਗੱਲਾਂ ਧਿਆਨ 'ਚ ਰੱਖੀਆਂ ਨੇ ਵੀ ਮਤਲਬ ਜੇ ਕੋਈ ਗੱਲ ਚੇਂਜ ਕਰਨੀ ਪੈ ਜੇ ਤਾਂ ਬਾਹਲਾ ਮਹਿੰਗਾ ਨਾ ਪਵੇ ਉਹਨੂੰ। ਠੀਕ ਹੈ ਠੀਕ ਹੈ ਜੀ। ਇਹਦੀ ਤਾਂ ਹੁਣ ਮੰਨ ਲਓ ਆਹ ਘੜੀ ਖਰਾਬ ਹੋ ਗਈ, ਇਕੱਲੀ ਬਦਲੀ ਜਾਣੀ ਆ, ਆਹ ਵੀ ਇਕੱਲੀ ਬਦਲੀ, ਆਹ ਵੀ ਇਕੱਲੀ ਬਦਲੀ, ਜੇ ਇਲੈਕਟ੍ਰੋਨਿਕ ਮੀਟਰ ਲਾਉਂਦੇ ਆਪਾਂ ਉਹ ਸਾਰਾ ਚੇਂਜ ਕਰਨਾ ਪੈਂਦਾ, ਉਹ 'ਤੇ ਚਾਰ 5000 ਰੁਪਇਆ ਖਰਚਾ ਆ ਜਾਂਦਾ ਜੀ। ਠੀਕ, ਕਿੱਥੇ ਥੋੜ੍ਹੇ ਰੁਪਈਆ ਜੀ ਸਰ? ਹਾਂ, ਇਹ ਕੰਪਨੀ ਨੇ ਇਹ ਗੱਲਾਂ ਬਹੁਤ ਧਿਆਨ 'ਚ ਰੱਖੀਆਂ ਜੀ ਵੀ ਕਸਟਮਰ ਦਾ ਮੂਹਰਲੇ ਆਉਣ ਵਾਲੇ ਸਮੇਂ 'ਚ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਘੱਟ ਖਰਚਾ ਹੋਵੇ। ਠੀਕ ਹੈ ਹਾਂਜੀ। ਅਤੇ ਲਓ ਜੀ, ਇਹ ਹੈਗੀ ਆਹ ਥਾਲੀ ਰੇਸ, ਠੀਕ ਹੈ, ਅਤੇ ਆਪਣੀ ਆਹ ਸਿੰਪਲੀ ਇੱਥੋਂ ਹਾਰਨ ਵੱਜ ਜਾਂਦਾ ਇਹਦਾ, ਅਤੇ ਇੱਥੋਂ ਆਹ ਲਾਈਟਾਂ ਜਗ ਪੈਂਦੀਆਂ ਨੇ ਇੱਥੋਂ, ਅਤੇ ਇਸ ਤਰ੍ਹਾਂ ਇੰਡੀਕੇਟਰ ਆ ਗਿਆ, ਅਤੇ ਉੱਧਰ ਜਿਵੇਂ ਸਾਰੇ ਹੈ ਨਾ ਦਰਸ਼ਕ ਖੜ ਖੜੇ ਟਰੈਕਟਰਾਂ ਨੂੰ ਦੇਖ ਦੇਖ ਕੇ ਜਾਈ ਜਾਂਦੇ ਨੇ ਐਂ। ਹੁਣ ਜਿਵੇਂ ਮੇਲੇ ਦੇ ਵਿੱਚ ਆ ਬਾਈ, ਜਿਹੜਾ ਹੌਸਲਾ ਵੀ ਬਹੁਤ ਵੱਧਦਾ ਜੀ ਹੈ ਨਾ ਕਿਸਾਨ ਵੀਰਾਂ ਦਾ ਜੀ। ਅਤੇ ਜਿਹੜਾ ਆਪਾਂ ਇੱਧਰ ਆਪਣੇ ਇਹੀ ਸਿੰਪਲ ਬ੍ਰੇਕ ਆ ਗਏ ਆ, ਠੀਕ ਹੈ, ਇੱਥੋਂ ਟਰੈਕਟਰ ਜਿਹੜਾ ਸਟੋਪ ਹੋ ਜਾਂਦਾ ਹੈਗਾ, ਅਤੇ ਇੱਧਰ ਕਲੱਚ ਵਾਲੀ ਸਿਸਟਮ ਆ ਗਿਆ ਇਹ, ਅਤੇ ਆ ਇੱਧਰ ਜਿਹੜੇ ਪਾਰਕਿੰਗ ਵਾਲੇ ਇੰਡੀਕੇਟਰ ਆ ਗਏ, ਅਤੇ ਅੱਜ ਮੈਂ ਤੁਹਾਨੂੰ ਦੱਸਿਆ ਸੀ ਸਿੰਪਲ ਗੇਅਰ ਆ ਗਿਆ ਹੈ ਨਾ, ਲਿਫਟ ਵਾਲਾ ਆ ਗਿਆ ਜੇ ਆਪਾਂ ਟਰਾਲੀ ਦੀ ਲਿਫਟ ਚੱਕਣੀ ਹੈ, ਇੱਧਰ ਆ ਗਿਆ ਲੀਵਰ, ਅਤੇ ਆਹ ਪੀ ਟੀ ਓ ਵਾਲਾ ਆ ਗਿਆ ਜੀ, ਪੀ ਟੀ ਓ ਦੇ ਚੱਕਰ ਨਾਲ ਗਏ, ਚੱਕਰ ਆ ਗਏ, ਚੱਕਰ ਵਧਾ ਸਕਦੇ ਹਾਂ। ਪੀ ਟੀ ਓ ਡਬਲ ਹੋਊ ਜੀ ਇਹ? ਹਾਂ ਵੀਰ, ਡਬਲ। ਠੀਕ ਹੈ ਜੀ, ਵੀ ਪੀ ਟੀ ਓ ਆਪਾਂ ਇਹਦੀ ਜਿਹੜੀ ਡਬਲ ਕਰ ਸਕਦੇ ਹਾਂ, ਇਹ ਡਬਲ ਕਲੱਚ ਦੇ ਵਿੱਚ ਇਹ ਟਰੈਕਟਰ ਆ ਜਿਹੜਾ ਆ ਜਾਂਦਾ ਹੈਗਾ, ਅਤੇ ਆਪਾਂ ਜਿਹੜਾ ਇੱਧਰ ਦੇਖੀਏ ਨਾ, ਜਿਹੜਾ ਇੱਧਰ ਵਾਲਾ ਲੀਵਰ ਆ ਗਿਆ ਹਾਈ ਲੋ ਦੋ, ਹਾਈ ਲੋ ਜੀ, 4 ਸਪੀਡ ਹੈ। ਠੀਕ ਹੈ ਆਹੀ ਇੱਕ, ਠੀਕ ਹੈ ਜੀ, 4 ਸਪੀਡ ਦੇ ਵਿੱਚ ਟਰੈਕਟਰ ਆ ਗਿਆ। ਅਤੇ ਇੱਧਰ ਆਪਾਂ ਦੇਖੀਏ, ਇੱਧਰ ਬੋਦੋ ਸਟੈਂਡ ਵਾਲਾ, ਪਿੱਛੇ ਆਪਾਂ ਉੱਪਰ ਬਹਿ ਕੇ ਦੇਖੀਏ ਤਾਂ ਪਿੱਛੋਂ ਇਸ ਤਰ੍ਹਾਂ ਦਿਸਦਾ ਟਰੈਕਟਰ ਇਹ, ਅਤੇ ਇੱਧਰ ਜਿਹੜੀਆਂ ਐਗਰੀਕਿੰਗ ਦੀਆਂ ਸਰਵਿਸ ਇੰਸਟਰਕਸ਼ਨ ਦਿੱਤੀਆਂ ਹੋਈਆਂ ਵੀ ਸਰਵਿਸ ਕਦੋਂ ਕਰਾਉਣੀ ਹੈ, ਕੀ ਗੱਲਬਾਤ, ਸਾਰਾ ਕੁਝ ਇੱਦਾਂ ਲਿਖਿਆ ਹੋਇਆ। ਇੱਧਰ ਆਪਾਂ ਨੂੰ ਕੰਪਨੀ ਨੇ ਜਿਹੜਾ ਮੜਗਾੜ ਦੇ ਨਾਲ ਹੀ ਜਿਹੜੇ ਇੱਧਰ ਟੋਲ ਬਾਕਸ ਦੇਤਾ, ਅਤੇ ਬਾਈ ਹਰਮੇਲ ਹੁਣ ਇਹਦਾ ਬੋਨਟ ਲਾਉਣ ਲੱਗੇ ਨੇ। ਜੇ ਆਪਾਂ ਉੱਪਰ ਬੈਠ ਕੇ ਦੇਖੀਏ ਤਾਂ ਟਰੈਕਟਰ ਇਸ ਤਰ੍ਹਾਂ ਦਿਸਦਾ ਹੈ, ਇਸ ਤਰ੍ਹਾਂ ਦੇ ਆਪਣਾ ਸਾਈਡ ਵਾਲਾ ਮਿਰਰ ਆ ਗਿਆ, ਅਤੇ ਇਹ ਗੱਲਬਾਤ ਹੈਗੀ ਹੈ ਜੀ। ਇੱਧਰ ਦੇਖੀਏ ਹੈ ਨਾ ਵੀ ਇੱਧਰ ਦੂਰੋਂ ਦੇਖੀਏ ਤਾਂ ਆਪਣਾ ਜਿਹੜਾ ਟਰੈਕਟਰ ਆ ਇਸ ਤਰ੍ਹਾਂ ਬੜਾ ਹੀ ਸੋਹਣਾ ਜਿਹੜਾ ਦਿਸਦਾ ਹੈਗਾ, ਅਤੇ ਇੱਧਰਲੇ ਪਾਸੇ ਉੱਪਰ ਉਤਰਾਂਗੇ ਆਪਾਂ ਨੂੰ ਇਹਦਾ ਫੁੱਟਰੈਸਟ ਦੇ ਦਿੱਤਾ, ਅਤੇ ਇਸ ਤਰ੍ਹਾਂ ਐਂ ਆਪਾਂ ਉੱਤਰ ਗਿਆ ਨਾ। ਜਿਹੜਾ ਆਪਣਾ ਬੱਚਾ ਹੈਗਾ ਉਹ ਵੀ ਆਸਾਨੀ ਨਾਲ ਆਏ ਉੱਪਰ, ਬਾਈ ਜੀ ਚੜ੍ਹ ਸਕਦਾ ਵਧੀਆ ਬੱਚਾ ਵੀ ਆਸਾਨੀ ਨਾਲ ਉੱਪਰ, ਹੈ ਨਾ? ਠੀਕ ਹੈ, ਅਤੇ ਇਹ ਗੱਲਬਾਤ ਹੈ ਜਿਹੜੀ ਆਪਾਂ ਜੀ ਦੂਰੋਂ ਲੁੱਕ ਦੇਖੀਏ ਤਾਂ ਟਰੈਕਟਰ ਦੀ, ਦੂਰੋਂ ਇਹ ਟਰੈਕਟਰ ਆਪਾਂ ਅੱਗੇ ਤੋਂ ਦੇਖੀਏ ਇਸ ਤਰ੍ਹਾਂ ਦਿਸਦਾ ਹੈਗਾ। ਪਹਿਲਾਂ ਆਪਾਂ ਜਿਹੜੀ ਅੱਗੇ ਤੋਂ ਇਹਦੀ ਝਾਤੀ ਮਾਰੀ ਨਾ, ਇਹਦਾ ਜਿਹੜਾ ਲੋਗੋ ਆਇਆ ਸਭ ਤੋਂ ਇਹਦਾ ਬ੍ਰੈਂਡਿੰਗ ਲੋਗੋ ਆ ਗਿਆ, ਇਹਦੇ ਵਿੱਚ ਜਿਹੜਾ ਐਗਰੀਕਿੰਗ ਲਿਖਿਆ ਹੋਇਆ ਸਾਈਡ, ਅਤੇ ਇਹਦੇ ਜਿਹੜਾ ਜਮ੍ਹਾਂ ਫਰੰਟ ਦੇ ਉੱਤੇ ਜਿਹੜੀਆਂ ਦੋ ਲਾਈਟਸ ਦੇ ਦੀਆਂ ਕੰਪਨੀ ਨੇ, AK T54 ਜਿਹੜਾ ਇਹਦਾ ਨਾਮ ਆ ਗਿਆ, ਅਤੇ ਇਹਦੀ ਸਾਹਮਣੇ ਤੋਂ ਨੰਬਰ ਪਲੇਟ ਆ ਗਈ, ਅਤੇ ਇਹਦੀ ਜਿਹੜੀ ਸਾਹਮਣੇ ਵੀ ਮੂਹਰੇ ਵੀ ਇੱਕ ਹੁੱਕ ਦੇ ਦੀ ਆ। ਅਤੇ ਬਾਈ ਇਹਦੀ ਬੰਪਰ ਦੀ ਕੀ ਗੱਲਬਾਤ ਆ ਜੀ? ਬੰਪਰ ਵੀਰੇ ਆਹ ਬੇਟ ਆ ਇਹਦੇ ਵਿੱਚ ਜੀ, ਅਤੇ ਆਪਾਂ ਸਿੰਪਲ ਵੀ ਲੈ ਸਕਦੇ ਹਾਂ, ਸਿੰਪਲ ਬੰਪਰ ਜਿਹੜਾ ਇਸ ਤਰ੍ਹਾਂ ਲੱਗਿਆ ਹੁੰਦਾ ਇੱਥੇ, ਠੀਕ, ਉਹ ਵੀ ਲੈ ਸਕਦੇ ਹਾਂ? ਹਾਂ, ਇਹ ਬੇਟ ਆ ਜੀ। ਠੀਕ ਹੈ, ਇਹ ਬੇਟ ਆ ਗਏ, ਠੀਕ ਹੈ, ਅਤੇ ਮੈਂ ਇਸ ਤਰ੍ਹਾਂ ਜਿਹੜਾ ਟਰੈਕਟਰ ਆਪਾਂ ਦੂਰ ਇੱਕ ਵੀਰੇ ਰੁੱਬ, ਹਾਂਜੀ ਬਾਈ, ਇਹਦੇ ਨਾਲ ਆਪਾਂ ਨੂੰ ਜਿਵੇਂ ਤੂੜੀ ਵਾਲੀ ਮਸ਼ੀਨ 'ਤੇ ਆਪਾਂ ਵੱਖਰੀ ਜਾਲੀ ਲਾਉਂਦੇ ਹਾਂ ਨਾ, ਹਾਂਜੀ, ਇਹਦੇ ਸ਼ੋ ਲਾਉਣ ਦੀ ਮਤਲਬ ਜਾਲੀ ਲਾਉਣ ਦੀ ਦਿੱਕਤ ਬਹੁਤ ਘੱਟ ਆਉਂਦੀ ਆ, ਕਿਉਂਕਿ ਇਹਦੇ ਜਾਲੀ ਬਹੁਤ ਜ਼ਿਆਦਾ ਕੰਪਨੀ ਨੇ ਪਹਿਲਾਂ ਹੀ ਦੇਤੀ। ਠੀਕ ਹੈ, ਇੱਥੋਂ ਵੀ ਹੋ ਗਈ, ਇੱਥੋਂ ਹੋ ਗਈ, ਇੱਥੋਂ ਹੋ ਗਈ, ਆਹ ਦੇਖੋ ਇੱਧਰ, ਮਤਲਬ ਸ਼ੋ ਲਾਉਣ ਦੀ ਆਪਾਂ ਨੂੰ ਲੋੜ ਨਹੀਂ। ਠੀਕ ਹੈ, ਹਾਂਜੀ, ਲਿਫਟ ਕਪੈਸਿਟੀ ਦੀ ਗੱਲ ਕਰੀਏ ਜੀ ਆਪਾਂ, ਜਿਹੜਾ 4 ਵੀਲ ਆ ਇਹਦੀ 2200 kg ਹੈ ਜੀ, ਅਤੇ ਇਹਦੀ 1800 kg, ਠੀਕ ਹੈ, ਇਹ 1800 ਕਿਲੋ ਭਾਰ ਇਹਦੀ ਲਿਫਟ ਚੱਕ ਸਕਦੀ ਹੈ, ਅਤੇ ਇਹਦੀ ਲਿਫਟ ਆ ਜਿਹੜੀ 2200 ਕਿਲੋ ਭਾਰ ਆ ਜਿਹੜੀ ਚੱਕ ਸਕਦੀ ਆ। ਫਿਊਲ ਟੈਂਕ ਆ ਜੀ ਜੀ, ਉਹ 55 ਲੀਟਰ ਆ ਜੀ, ਠੀਕ ਹੈ, ਇਹਦਾ ਵੀ ਇਹਦਾ ਵੀ, ਕਿਉਂਕਿ ਬਾਹਲੇ ਵੱਡੇ ਫਿਊਲ ਟੈਂਕ ਦੀ ਆਪਾਂ ਨੂੰ ਐਂ ਲੋੜ ਨਹੀਂ, ਕਿਉਂਕਿ ਆਪਣਾ ਟਰੈਕਟਰ ਆ ਜਿਹੜਾ ਇਹ ਮਾਈਲੇਜ ਦਾ ਮਾਸਟਰ ਹੈ ਜੀ, ਇਹਨੂੰ ਜ਼ਿਆਦਾ ਤੇਲ ਦੀ ਲੋੜ ਨਹੀਂ, ਇੰਨੇ ਤੇਲ ਨਾਲ ਹੀ ਸਾਰਾ ਕੁਝ ਕਰ ਦਿੰਦਾ। ਠੀਕ ਹੈ ਜੀ, ਹਾਂਜੀ, ਅਤੇ ਬਾਈ ਜੀ ਫਿਰ ਕਿਹੜੀ ਕਿਹੜੀ ਸਟੇਟ ਦੇ ਵਿੱਚ ਜਿਹੜਾ ਟਰੈਕਟਰ ਪਹੁੰਚਦਾ ਕਰ ਦੋਗੇ? ਆਪਾਂ ਆਲ ਇੰਡੀਆ ਸਰਵਿਸ ਆ ਜੀ। ਆਲ ਇੰਡੀਆ? ਆਲ ਇੰਡੀਆ, ਠੀਕ ਹੈ, ਅਤੇ ਫਿਰ ਕੀ ਹੁੰਦਾ ਸਰਵਿਸ ਚਾਰਜਰ ਦਾ ਸਿਸਟਮ ਕੀ ਆ? ਡਿਲੀਵਰੀ ਚਾਰਜ ਕਿਲੋਮੀਟਰਾਂ ਦੇ ਹਿਸਾਬ ਨਾਲ ਆ ਜੀ। ਠੀਕ ਹੈ, ਡਿਲੀਵਰੀ ਚਾਰਜ ਉਹਨਾਂ ਦਾ ਹੋਊਗਾ, ਕਸਟਮਰ ਦਾ ਹੋਊਗਾ ਡਿਲੀਵਰੀ ਚਾਰਜ। ਠੀਕ ਹੈ, ਪਹੁੰਚਦਾ ਜਿੱਥੇ ਮਰਜ਼ੀ? ਜਿੱਥੇ ਮਰਜ਼ੀ, ਠੀਕ ਹੈ, ਉਹ ਸਾਡੀ ਜ਼ਿੰਮੇਵਾਰੀ ਹੋਊ। ਠੀਕ ਹੈ, ਜਿਵੇਂ ਆਪਣੇ ਉੱਧਰੋਂ ਉਹ ਰੋਟਾਵੇਟਰ ਪਏ ਨੇ ਸਾਹਮਣੇ, ਅਤੇ ਉਹ ਵੀ ਤੁਸੀਂ ਆਲ ਇੰਡੀਆ ਦੇ ਵਿੱਚ ਹੀ ਪਹੁੰਚਦਾ ਕਰ ਦੋਗੇ ਰੋਟਾਵੇਟਰ ਵੀ? ਵੈਸੇ ਸਾਡੀ ਉਹ ਫਰਮ ਦੀ ਆਲ ਇੰਡੀਆ ਦੇ ਵਿੱਚ ਡੀਲਰਸ਼ਿਪ ਹੈ ਵੀ ਹੈ। ਠੀਕ ਹੈ, ਜੇ ਕੋਈ ਏਰੀਆ ਮਿਸ ਹੋਇਆ ਤਾਂ ਅਸੀਂ ਉੱਥੇ ਵੀ ਉਹਨੂੰ ਵੀ ਪਹੁੰਚਦਾ ਕਰ ਦਿੰਦੇ। ਠੀਕ ਹੈ, ਅਤੇ ਜਿਵੇਂ ਬਾਈ ਜੀ ਤੁਸੀਂ ਰੋਟਾਵੇਟਰ ਤੋਂ ਬਿਨਾਂ ਹੋਰ ਇੰਪਲੀਮੈਂਟ ਵੀ ਜਿਵੇਂ ਦੱਸਦੇ ਹੋ ਤੁਸੀਂ ਵੀ ਜਿਵੇਂ ਪੀ ਸੀਡਰ ਹੋ ਗਏ,
जे किसी वीर ने अपने को बेलर बुक करवाना जी गंढा वाला तो वह भी करवा सकता। ठीक है लो जी मैं हूँ बई को आके गलां बातें करन लग गया। तो बई कहते ना जी पूरी इंडिया के जो हरेक इंप्लीमेंट पहुँचता कर देंगे। तो एक बई जी मैं ना थोड़े ने एक गल शेयर करदा क्योंकि जिवें अजक पोल्यूशन बढ़ रहा ठीक है अपनी जी सरकार पोल्यूशन घटाने के उत्ते लगी हुई है जी बहुत वधिया जतन है। तो यहाँ करके जी पराली को गंढा बनाने वाले जो बेलर ने बहुत घट मिल रहे हैं। हाँ जी तो जी थोड़ी पीडीसी कंपनियां बेलर पहुँचते पीडीसी का बेलर नहीं होंगे जी जी अपने को अदर होर कंपनी है। ठीक है वह आप प्लांटर से भी देखो मक्की वाले सबसिडी शुरू होगी जी मक्की वाला प्लांटर भी अपने को बुक करवा सकते हैं। ठीक है तो बेलर भी करवा सकते गंढा वाला। ठीक है तो जी बेलर की की सिस्टम कीमत वगैरह की है जी? बेलर की कीमत है जी फोन पर हो जूगी। ठीक है वो फोन पर डिस्कस अपने व्यूअर्स कर लेंगे। हाँ जी ठीक है जी तो थोड़ा जहा अपने व्यूअर्स को फिर डिस्काउंट भी दो जी। देवे जी जरूर देवे। हाँ जी जेडे थोड़ी वीडियो शेयर करे लाइक करे उन्होंने एक बखरे ही मतलब असं करा डिस्काउंट दे दोगे देवे। ठीक है वाह जी वाह तो लो जी बाई जी तो डिस्काउंट लो तो गलबात यह है ना भी आप बाई जी वीडियो कॉल से ट्रैक्टर दिखा दोगे। बिल्कुल बिल्कुल एक सारे दर्शकों को जिते जिते तक मेरे भरा वीडियो देखेंगे उन्होंने बेनती आ मेरा वीर है छोटा यदा सिद्धू महाराज के नाते चैनल बनया हुआ यूट्यूब चैनल फेसबुक चैनल भी हैगा उन्होंने वो तो सबसक्राइब करो शेयर करो ता कि जो वीर है यदा हौसला बधे तो वो तो वो नवी वीडियो देखने मिलन। ठीक है तो लोग भी हम जाते जाते कर दो सबसक्राइब तो जी यूट्यूब पर देखी जाते हैं सबसक्राइब कर दो फेसबुक पर देखी जाते हैं पेज में लाइक कर दो जाते भाई जी आप गल करांगे भी तुम जो काउंटर लाया कितने जे इन्ने दर्शक जो ट्रैक्टर बुक करी जाते हैं ये भीरे आप पिंड आलीके विखे लाया हुआ काउंटर अज इतने स्वामी चितानंद जी गौशाला आलीके जिला बठिंडा। हाँ जी इन्हें बहुत बड़ी महिमा संतान की। ठीक है बाबा जी की बहुत बड़ी गौशाला जी बाबा जी मतलब कोई होर सोर्स है नहीं इनकम का आसे पासे पिंडा की इन्नी श्रद्धा है तो उन्होंने लोगों की श्रद्धा ना ही एड्डी बड़ी गौशाला चल रही। ठीक है हाँ एक बाबा जी के बचन हुए आलीके पिंड भी इतने अद्धे अद्धे बंदे अद्धे मुंडे कह लो भी सरकारी जॉब पर हो गए। अच्छा ये गल तुसी किसी भी आलीके के आसे पासे पिंड के बंदे पुछ सकते हो इतने अद्धे के बंदे सरकारी जॉब पर। अच्छा जी वो बाबा जी के बचन हुए हुए है पिंड। ठीक है हुण बाबा जी की मेहर हो गई जो ट्रैक्टर रोटावेटर भी बिक रहे। हाँ जी हाँ जी बाबा जी जेडे स्थान है जी जे बंदा इतने जो नमस्तक हो गया जी उन्होंने खुशियां ही खुशियां मिल गई। ठीक है बाबा जी के पहला जो बाबा जी होंगे ना बाबा जी ने चार बसा चल दी जी। अच्छा तो बाबा जी टिकट नहीं सी लेंदे। अच्छा जे किसी ने सरदा ना चाहे बाबा जी कोई एक रुपया दे दो पांच दे दो दस दे दो। हाँ बाबा जी मांग के टिकट नहीं सी लेंदे। ठीक है हाँ जी वो बसा अज भी इतने खड़िया ने। ठीक है हाँ जी बहुत महिमा संतान की बहुत चार सवेरे इलाके की कृपा की। ठीक है लो जी बाबा जी बारे आप दो गल बातें क्योंकि तुम्हें पता लगना चाहिए सी भी आप मेले से खड़े हैं है ना। तो चलो फिर आप मिलते हैं जी किसी होर अगली वधिया वीडियो के ओके बाई जी सत श्री अकाल जी।